ਬੀਤੇ ਸਾਲ ਨਵੰਬਰ ਮਹੀਨੇ ਭਾਰੀ ਮੀਂਹ ਪੈਣ ਕਾਰਨ ਆਏ ਹੜ੍ਹਾਂ ਨੇ BC ਦੇ ਹੋਰ ਬਹੁਤ ਸਾਰੇ ਇਲਾਕਿਆਂ ਸਮੇਤ ਐਬਸਟਫੋਰਡ ਲਾਗੇ ਸੁਮਾਸ ਪ੍ਰੇਰੀ ਇਲਾਕੇ ਵਿੱਚ ਬਹੁਤ ਤਬਾਹੀ ਮਚਾਈ ਹੈ। ਇਸ ਦੌਰਾਨ ਬਹੁਤ ਸਾਰੇ ਫਾਰਮਰਾਂ ਦੇ ਕਾਰੋਬਾਰ ਅਤੇ ਫਸਲਾਂ ਕਈ ਦਿਨ ਪਾਣੀ ਵਿੱਚ ਡੁੱਬੇ ਰਹੇ ਸਨ। ਪੈਦਾ ਹੋਏ ਹਾਲਾਤ ਕਾਰਨ 3 ਮਹੀਨਿਆਂ ਤੋਂ ਘਰੋਂ ਬੇਘਰ ਹੋਏ ਦਰਜਨਾਂ ਲੋਕ ਮਦਦ ਲਈ ਸਰਕਾਰ ਵੱਲ ਦੇਖ ਰਹੇ ਹਨ, ਪਰ ਅਜੇ ਤੱਕ ਕੋਈ ਵੀ ਢੁਕਵੀਂ ਸਹਾਇਤਾ ਨਾ ਮਿਲਣ ਕਾਰਨ ਪ੍ਰਭਾਵਿਤ ਲੋਕ ਬਹੁਤ ਪਰੇਸ਼ਾਨ ਹਨ। ਸਾਡੇ ਕੋਲੇ ਪੈਸੇ ਸੀਗੇ, ਉਹ ਤਾਂ ਅਸੀਂ ਘਰਾਂ ਦੀ ਸਫਾਈ ਕਰਨ ਵਾਸਤੇ ਤੇ ਡਰਾਈਵਲ ਵਗੈਰਾ ਕੱਢਣ ਵਾਸਤੇ ਲੱਗ ਗਏ ਜੀ ਸਾਡੇ। ਹੁਣ ਅਸੀਂ ਘਰ ਬਣਾਉਣ ਲਈ ਬੈਠੇ ਹਾਂ ਜੀ। ਪਹਿਲਾਂ ਵੀ ਬਹੁਤ ਵਾਰੀ ਬੇਨਤੀ ਕੀਤੀ ਆ, ਜਿੰਨੇ ਵੀ ਅਸੀਂ ਫਾਰਮਰ ਹੈਗੇ ਆ ਇੱਥੇ ਸਾਰੇ, ਉਹਨਾਂ ਨੂੰ 14 ਨਵੰਬਰ ਵਾਲੀ ਲਾਈਫ ਬੈਕ ਦਿੱਤੀ ਜਾਵੇ ਜੀ। ਸਾਡੇ ਘਰ ਬਣਾਏ ਜਾਣ, ਸਾਡੀਆਂ ਬੇਰੀਆਂ ਸਾਡੀਆਂ ਰੀਪਲਾਂਟਿੰਗ ਹੋ ਜਾਣ ਜੀ। ਉਹਦਾ ਕੰਪਨਸੇਸ਼ਨ ਸਾਨੂੰ ਜੋ ਵੀ ਉਹਦਾ ਰਿਲੀਫ ਫੰਡ ਹੈਗਾ ਸਾਨੂੰ ਦਿੱਤਾ ਜਾਵੇ ਜਿੰਨਾ ਚਿਰ ਬੇਰੀ ਨਹੀਂ ਹੁੰਦੀ। ਰੈੱਡ ਕਰਾਸ ਤੋਂ ਜਿਹੜਾ 5-4 ਹਜ਼ਾਰ ਡਾਲਰ ਮਿਲਿਆ, ਬਸ ਉਹੀ ਮਿਲਿਆ ਤੇ ਹੋਰ ਤੁਹਾਨੂੰ ਇੱਕ ਪੈਨੀ ਵੀ ਨਹੀਂ ਕਿਸੇ ਪਾਸਿਓਂ ਪ੍ਰੋਵਾਈਡ ਹੋਈ। ਤੇ ਮੈਨੂੰ ਤਾਂ ਹੁਣ ਇਹ ਵੀ ਫਿਕਰ ਆ, ਲੇਬਰ ਮਿਲ ਨਹੀਂ ਰਹੀ, ਗਾਰਬੇਜ ਇੰਨਾ ਲੌਗਾਂ ਵਿੱਚ ਹੋਰ ਬਿਨ ਪਏ ਆ। ਕਿਉਂਕਿ ਲਾਸਟ ਵੀਕ ਹਜੇ ਮੈਂ ਪੈਗ ਚੁਕਾਏ ਆ, ਜਿੱਦਾਂ ਕਹਿ ਲਈਏ ਵੀ ਸੂਰ ਸੀਗੇ ਉਹ ਮਰੇ ਹੋਏ, ਉਹ ਆਪ ਕੱਢ ਕੇ ਬਾਹਰ ਟਰੈਕਟਰ ਨਾਲ ਖਿੱਚ ਕੇ ਲਿਆ ਕੇ ਬਾਹਰ ਉਹਨਾਂ ਨੂੰ ਚੁਕਵਾਇਆ। ਰੇਟ ਜਿਨ੍ਹਾਂ ਦੇ ਸੀਗੇ ਉਹ ਨਾਲ ਦੇ ਫਾਰਮ ਵਾਲਿਆਂ ਦੇ ਇੰਨਾ ਹੈ ਨਹੀਂ ਸੀ ਨਾ। ਹੁਣ ਅਸੀਂ ਰੈਨੋਵੇਸ਼ਨ ਹੀ ਕਰ ਰਹੇ ਹਾਂ ਹਜੇ ਸਿਰਫ ਅਸੀਂ ਆਪਣਾ ਡਰਾਈ ਵਾਲ ਲਾ ਕੇ ਤੇ ਘਰ ਡਰਾਈ ਕੀਤਾ ਇਕੱਲਾ। ਜਿਹੜੇ 4 ਪੈਸੇ ਸੀ ਉਹ ਇੰਨੇ ਕਿ ਜੀ ਸਾਡੇ ਰੈਂਟ ਰੂਟ ਤੇ ਚੀਜ਼ਾਂ ਤੇ ਕੁਛ ਡਰਾਈ ਵਾਲ ਵਾਲੇ ਲਾਉਣ ਵਾਲੇ ਕੁਛ ਜਿਹੜੇ ਲੈ ਗਏ, ਕੁਛ ਵਲੰਟੀਅਰ ਸੀਗੇ, ਕੁਛ ਹੋਰ ਜਿਹੜਾ ਉਹ ਕਰਿਆ ਤੇ ਬਸ ਉਹਦੇ ਵਿੱਚ ਹੀ ਖਰਚ ਹੋ ਗਏ। ਤੇ ਸਾਡੇ ਕੋਲੇ ਰੈਨੋਵੇਸ਼ਨ ਕਰਨ ਨੂੰ ਤਾਂ ਹਜੇ ਕੁਛ ਨਹੀਂ ਬਚਦਾ ਵੀ ਜਿਹਦੇ ਨਾਲ ਅਸੀਂ ਸ਼ੁਰੂ ਕਰੀਏ। ਟੋਟਲ 87 ਏਕੜ ਆ ਤੇ ਉਹ ਇੰਪੈਕਟਡ ਸੀਗੇ ਫਲੱਡਿੰਗ ਕਰਕੇ। ਇੱਕ ਫਾਰਮ ਸੀਗਾ 24 ਦਿਨ ਪਾਣੀ ਥੱਲੇ ਰਿਹਾ ਤੇ ਇੱਕ ਫਾਰਮ ਸੀਗਾ 28 ਦਿਨ, ਤੇ ਉਹ ਦੋਹੇ ਪਲਾਂਟੇਸ਼ਨਾਂ ਟੋਟਲੀ ਗਾਉਣ ਆ ਜੀ। ਨਹੀਂ, ਸਰਕਾਰ ਨੂੰ ਮਿਨੀਮਮ ਕੁਛ ਪੈਸੇ ਜ਼ਰੂਰ ਦੇਣੇ ਚਾਹੀਦੇ ਸੀ ਜਿਹਦੇ ਨਾਲ ਅਸੀਂ ਕੰਮ ਚਲਾ ਸਕੀਏ। ਵੀ ਜਾਂ ਸਾਨੂੰ ਕੋਈ ਉਹੀ ਬੈਂਕ ਤੋਂ ਜਿਹੜਾ ਇੰਟਰਸਟ ਫਰੀ ਲੋਨ ਵਗੈਰਾ ਜਿਹੜਾ, ਕਿਉਂਕਿ ਇਹ ਹੁਣ 10-20 ਹਜ਼ਾਰ ਦਾ ਕੰਮ ਨਹੀਂ ਹੈਗਾ। ਇਹ ਹੁਣ ਲੱਖਾਂ ਡਾਲਰ ਲੱਗਣੇ ਆ ਤੇ ਲੱਖਾਂ ਆਉਣੇ ਕਿੱਥੋਂ ਆ। ਤੇ ਉਹ ਜਾਂ ਤਾਂ ਸਾਨੂੰ ਕੋਈ ਇੰਟਰਸਟ ਫਰੀ ਤੇ ਜਾਂ 5-7 ਸਾਲ ਵਾਸਤੇ ਸਾਡੀਆਂ ਪੇਮੈਂਟਾਂ ਫਰੀਜ਼ ਹੋਣ ਤੇ ਇਹੋ ਜਿਹਾ ਕੋਈ ਪ੍ਰੋਗਰਾਮ ਗਵਰਨਮੈਂਟ ਨੂੰ ਲਾਂਚ ਕਰਨਾ ਚਾਹੀਦਾ। ਈਵਨ ਕੋਵਿਡ ਵੇਲੇ ਇਹਨਾਂ ਨੇ ਇੱਕ ਕਿਸਮ ਦੀ ਲਾਈਨ ਆਫ ਕ੍ਰੈਡਿਟ ਵਾਂਗੂ ਜਿਹੜਾ 60,000 ਪਰ ਕੰਪਨੀ ਨੂੰ ਦਿੱਤਾ ਸੀਗਾ। ਤੇ ਉਹ ਸਾਨੂੰ ਜੇ ਇਹਨਾਂ ਨੂੰ ਲੱਗਦਾ ਵੀ ਸਾਡਾ ਨੁਕਸਾਨ ਘੱਟ ਹੋਇਆ, ਅਸੀਂ ਇਹਨਾਂ ਨੂੰ ਪੈਸੇ ਵੱਧ ਦੇ ਰਹੇ ਹਾਂ, ਇਹ ਸਾਡੇ ਤੋਂ ਬੈਕ ਵੀ ਲੈ ਸਕਦੇ ਆ। ਈਵਨ ਕੋਈ ਸਾਨੂੰ ਹੈਲਪ ਤਾਂ ਕਰਨ, ਕੋਈ ਗਾਈਡਲਾਈਨ ਦੱਸਣ ਵੀ ਇੱਥੇ ਜਾਓ ਤੁਸੀਂ। ਤੇ ਇਹਨਾਂ ਨੇ ਗੌਰਮੈਂਟ ਨੇ ਸਾਡਾ ਨੁਕਸਾਨ ਕਰਿਆ, ਨਾ ਕਿ ਇਹ ਕੁਦਰਤ ਦੀ ਮਾਰ ਨਹੀਂ ਇਹਨੂੰ ਆਪਾਂ ਕਹਿ ਸਕਦੇ। ਮੀਂਹ ਤਾਂ ਅੱਗੇ ਵੀ ਪੈਂਦੇ ਆ ਹਰ ਸਾਲ ਹੀ ਜੀ। ਮੈਨੂੰ 16-17 ਸਾਲ ਹੋ ਗਏ ਖੇਤੀ ਕਰਦੇ ਨੂੰ, ਫਲੱਡ ਤਾਂ ਡਾਇ ਕੇ ਟੁੱਟਣੇ ਆਇਆ। ਸਾਨੂੰ ਚਾਹੀਦੀ ਆ ਰਿਲੀਫ ਚਾਹੀਦੀ ਆ, ਅਸੀਂ ਫੰਡਿੰਗ ਨਹੀਂ ਭਾਲਦੇ, ਰਿਲੀਫ ਆ। ਇਹ ਜਿਹੜਾ ਹੋਇਆ ਇਹ ਫਲੱਡ ਕਰਕੇ ਨਹੀਂ ਹੋਇਆ, ਇਹ ਤਾਂ ਡਿਜ਼ਾਸਟਰ ਹੈ, ਇੱਕ ਤਰ੍ਹਾਂ ਦਾ ਡਿਜ਼ਾਸਟਰ ਹੋਇਆ। ਇਹ ਨਗਲੈਕਟ ਤੋਂ ਹੋਇਆ, ਅਣਗਹਿਲੀ ਹੈ ਇਹਨਾਂ ਦੀ। ਇਹਨਾਂ ਨੂੰ ਪਤਾ ਸੀ ਇਹ ਚੀਜ਼ ਬਾਰੇ ਬਹੁਤ ਚਿਰ ਪਹਿਲਾਂ। ਮਿਸਟਰ ਬਰੂਸ ਬੈਨਮੈਨ MLA ਬੋਲ ਕਰਕੇ ਗਿਆ, ਵੀ ਮੇਅਰ ਵੀ ਰਹੇ ਆ ਇੱਥੇ ਐਬਸਫੋਰਡ ਦੇ, ਬਹੁਤ ਚਿਰ ਦੀ ਚੀਜ਼ ਦਾ ਪਤਾ। ਪ੍ਰੋਵਿੰਸ਼ੀਅਲ ਲੈਵਲ ਆਫ ਗਵਰਨਮੈਂਟ ਨੇ ਫੈਡਰਲ ਨੂੰ ਟ੍ਰਿਗਰ ਕਰਨਾ। ਸਾਨੂੰ ਤਾਂ ਹੈਲਪ ਦੀ ਲੋੜ ਆ, ਅੱਜ ਲੋੜ ਆ, ਕੱਲ੍ਹ ਨੂੰ ਨਹੀਂ ਲੋੜ। ਸਾਡੇ ਹਾਲਾਤ ਉਹ ਚਾਹੀਦੀ ਆ ਜਿਹੜੇ ਪਹਿਲਾਂ ਸੀਗੇ, ਇੱਕ ਦਿਨ ਪਹਿਲਾਂ ਹੋਣ ਤੋਂ ਇਹ ਫਲੱਡ ਦੇ। ਮਿਸੀਸਾਗਾ ਦੇ ਇੱਕ 14 ਸਾਲ ਦੇ ਬੱਚੇ ਨੇ ਕ੍ਰਿਸਮਸ ਦੀਆਂ ਛੁੱਟੀਆਂ ਨੂੰ ਮਸ਼ੀਨਾਂ ਨੂੰ ਸਕਰੀਨ ਤੇ ਗੇਮਸ ਖੇਡਣ ਦੀ ਬਜਾਏ ਵੱਖਰੀ ਤਰ੍ਹਾਂ ਦੀ ਕਾਰਡ ਕੱਢਣ ਵਿੱਚ ਬਿਤਾਇਆ। ਇਸ ਦੌਰਾਨ ਉਸਨੇ ਹਵਾ ਨੂੰ ਫਿਲਟਰ ਕਰਨ ਵਾਲੀਆਂ ਅਜਿਹੀਆਂ ਕਈ ਮਸ਼ੀਨਾਂ ਤਿਆਰ ਕੀਤੀਆਂ, ਜਿਸ ਨਾਲ ਘਰਾਂ ਅਤੇ ਸੀਨੀਅਰ ਹੋਮਸ ਵਿੱਚੋਂ ਕੋਵਿਡ ਵਰਗੀ ਬਿਮਾਰੀ ਨੂੰ ਬਾਹਰ ਰੱਖਣ ਵਿੱਚ ਮਦਦ ਮਿਲ ਸਕੇ। I've always been interested in STEM and I love building things. So when I came across this from the original inventors, I thought, wow, this is perfect. I get to build something and then I also get to help people with something I created. So I searched it and I figured, it might be hard for elderly people to build it, so I can build it for them. And no one else was doing it in my community, so I figured I would step up and do it. Well, first I did a little research on it. I found a website called Clean Air Crew, which is just made up of a bunch of air filtration experts, where there was detailed instructions there and what not to do, what to do, and also a bunch of articles and studies showing how it's effective, like it's 90% effective, which is really good. So then I bought all the materials. I got the filters from Home Depot and the fan from Canadian Tire. And then when I built it, I was like, I understood how it works. Then when you build it firsthand,
So the majority of them have been to elderly, and but there was one to a small business, and they've been really thankful and really nice. Like, a lot of people have given extra money to pay it forward, and I have. So I've donated to a few schools with that extra money. Not at all. I just originally intended it just for it to be my community after I built it. So I put a Twitter post, and then it kind of went viral from there, and I'm really thankful about all the encouragement, especially from some healthcare professionals. So yeah, I never expected it to be here, and I certainly didn't expect to be interviewed. This is actually fun for me. I really like building things, so it's not really it's not something that I have to set aside time for. I would do this all day if I could, because it's just so fun to just build these. BC ਦੇ ਕਈ ਹਾਈਵੇਜ਼ ਦੀ ਖਸਤਾ ਹਾਲਤ ਕਾਰਨ ਟਰੱਕਰਸ ਨੂੰ ਆਉਂਦੀਆਂ ਪਰੇਸ਼ਾਨੀਆਂ ਦੇ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਵੀਕਐਂਡ ਤੇ ਇੱਕ ਰੋਸ ਰੈਲੀ ਕੀਤੀ ਗਈ ਸੀ। ਉਹਨਾਂ ਟਰੱਕਰਸ ਦਾ ਕਹਿਣਾ ਹੈ ਕਿ ਹਾਈਵੇਜ਼ ਤੇ ਸਨੋ ਦੇ ਹਾਲਤ ਅਤੇ ਬਹੁਤ ਸਾਰੀਆਂ ਥਾਵਾਂ ਤੇ ਸੜਕਾਂ ਤੇ ਪਏ ਟੋਇਆਂ ਕਾਰਨ ਹਾਈਵੇਜ਼ ਤੇ ਡਰਾਈਵਿੰਗ ਦੇ ਹਾਲਤ ਬਹੁਤ ਵਧੀਆ ਨਹੀਂ ਹਨ। ਆਪਣੇ ਟਰੱਕਾਂ ਸਮੇਤ ਇਸ ਰੈਲੀ ਵਿੱਚ ਸ਼ਾਮਲ ਹੋਏ ਸੈਂਕੜੇ ਟਰੱਕਰਸ ਦੀ ਮੰਗ ਸੀ ਕਿ ਸੰਬੰਧਿਤ ਸਰਕਾਰਾਂ ਨੂੰ ਮਾਲ ਦੀ ਢੋਆ ਢੁਆਈ ਕਰਦੇ ਟਰੱਕਰਸ ਦੀ ਸੇਫਟੀ ਵੱਲ ਤਵੱਜੋ ਦੇਣੀ ਚਾਹੀਦੀ ਹੈ। ਇੱਕ ਛੱਡੋ ਨਾ, ਤੁਹਾਡੀਆਂ ਜੇਕਾਂ ਕੰਮ ਕਰਦੀਆਂ ਨੇ, ਨਾ ਬ੍ਰੇਕਾਂ ਲੱਗਦੀਆਂ ਨੇ, ਕੁਛ ਨਹੀਂ ਲੱਗਦਾ। ਤੁਹਾਡਾ ਯੂਨਿਟ ਜਿਹੜਾ ਉਹ ਸਟਾਪ ਵੀ ਨਹੀਂ ਹੋ ਸਕਦਾ। ਫਿਰ ਕਹਿੰਦੇ ਐਕਸੀਡੈਂਟ ਹੁੰਦੇ ਆ, ਐਕਸੀਡੈਂਟ ਹੋਣ ਤੋਂ ਬਾਅਦ ਚ ਬੰਦੇ ਮਰਦੇ ਆ। ਉਹ ਹੋਣੇ ਹੀ ਆ ਜੀ, ਕਿਉਂਕਿ ਰੋਡਾਂ ਹੀ ਕਲੀਨ ਨਹੀਂ ਹੈਗੀਆਂ। ਹਰੇਕ ਬੰਦਾ ਆਪਣੇ ਬੱਚੇ ਆਪਣੀ ਵਾਈਫ ਪਿੱਛੇ ਛੱਡ ਕੇ ਜਾਂਦਾ। ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਕੱਲ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ। ਕੋਈ ਪੁੱਛ ਨਹੀਂ ਹੈਗੀ, ਕੋਈ ਵੈਲਿਊ ਨਹੀਂ ਹੈਗੀ ਬੰਦੇ ਦੀ। ਜਿੰਨੀਆਂ ਵੀ ਜਾਨਾਂ ਗਈਆਂ ਨੇ ਉਹ ਸਾਰੀਆਂ ਬਚਾਈਆਂ ਜਾ ਸਕਦੀਆਂ ਸੀਗੀਆਂ ਜੇ ਅਸੀਂ ਹਾਈਵੇ ਸਾਨੂੰ ਸਾਫ਼ ਮਿਲੇ ਹੁੰਦੇ। ਸਿਰਫ ਟਰੱਕ ਵਾਲੇ ਹੀ ਨਹੀਂ, ਸਾਡੇ ਕਾਰਾਂ ਵਾਲੇ ਜਾਂ ਹੋਰ ਕੰਮ ਕਰਨ ਵਾਲੇ ਜਾਂ ਕਰਿੰਦੇ। ਕੋਈ ਰੂਟ ਤੇ ਚਲੇ ਜਾਓ, ਹਾਈਵੇ 1 ਤੇ ਚਲੇ ਜਾਓ, 5 ਤੇ ਚਲੇ ਜਾਓ, ਕਿਤੇ ਚਲੇ ਜਾਓ, ਬਿਲਕੁਲ ਵੀ ਰੋਡ ਕਲੀਨ ਨਹੀਂ ਕਰਦੇ। ਕਹਿੰਦੇ ਆ ਟਰੱਕ ਬਸ ਜਾ ਰਹੇ ਆ ਸਨੋ ਵਾਲੇ ਮੂਹਰੋਂ, ਤੇ ਉਹਨਾਂ ਦੇ ਮਗਰ ਬਸ ਸਿੰਪਲੀ ਜਾ ਰਹੇ ਆ। ਕਈ ਵਾਰੀ ਤਾਂ ਉਹਨਾਂ ਦਾ ਪਲੋ ਵੀ ਨਹੀਂ ਥੱਲੇ ਸਿੱਟਿਆ ਹੁੰਦਾ, ਬਸ ਇਕੱਲੇ ਜਾ ਹੀ ਰਹੇ ਨੇ, ਤੇ ਮਗਰ ਅਸੀਂ ਸਾਡੇ ਪੈਰ ਵੀ ਨਹੀਂ ਖੜਦੇ। ਟਰੱਕਾਂ ਨੇ ਤਾਂ ਕੀ ਖੜਨਾ ਜੀ। ਟਰੱਕਾਂ ਦੇ ਟਾਇਰ ਬੋਰਲੇ ਫਟ ਕੇ ਬੜੇ ਐਕਸੀਡੈਂਟ ਹੋ ਰਹੇ। ਨਾ ਸਿਟੀ ਧਿਆਨ ਦੇ ਰਹੀ, ਨਾ ਜਿਹੜੀ ਲੋਕੇਸ਼ਨ ਆ ਉੱਥੇ ਕੋਈ ਧਿਆਨ ਦੇ ਰਿਹਾ। ਬਹੁਤ ਜ਼ਿਆਦਾ ਪ੍ਰੋਬਲਮ ਹੈ ਜਿਹੜੇ ਖੱਡੇ ਪਏ ਰੋਡਾਂ ਦੇ ਵਿੱਚ। 4 ਤਰੀਕ ਨੂੰ ਸ਼ਾਮ ਨੂੰ ਮੇਰਾ ਐਕਸੀਡੈਂਟ ਹੋਇਆ। ਮੈਂ ਹਿੱਲ ਚੜ ਰਿਹਾ, ਇੱਕ ਕਾਰ ਵਾਲਾ ਆਇਆ ਓਵਰਟੇਕ ਮਾਰ ਗਿਆ, ਦੂਸਰੇ ਨੇ ਲਿਆ ਕੇ ਓਵਰਟੇਕ ਮਾਰਨ ਦੀ ਕੋਸ਼ਿਸ਼ ਕੀਤੀ, ਥੱਲੇ ਸਲਿੱਪਰੀ ਸੀਗਾ, ਉਹਨੇ ਲਿਆ ਕੇ ਮੇਰੇ ਟਰਾਲੇ ਦੇ ਟਾਇਰਾਂ ਦੇ ਥੱਲੇ ਕਾਰ ਬਾੜ ਲਈ। ਉਹ ਵੱਜੀ, ਉਹਨੂੰ ਮੈਂ ਕੱਢ ਕੇ ਮੁੜ ਕੇ ਅਸੀਂ 911 ਕਾਲ ਕੀਤੀ ਹੋਈ। ਅਸੀਂ ਹਾਈਵੇ ਤੇ ਖੜੇ ਆ, ਮਗਰੋਂ 2 ਟਰੱਕ ਵਾਲੇ ਆਏ। ਉਹ ਵਿਚਾਰਿਆਂ ਨੇ ਇੰਨੀ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਬ੍ਰੇਕ ਹੀ ਨਹੀਂ ਲੱਗੇ। ਰੀਜ਼ਨ ਥੱਲੇ ਬਲੈਕ ਆਈ ਸੀਗੀ, ਉਹ ਸਿੱਧੇ ਆ ਕੇ ਮੇਰੇ ਟਰੱਕ ਦੇ ਵਿੱਚ ਹਿੱਟ ਕੀਤੇ। ਮਗਰ ਹਮੇਸ਼ਾ ਇਹੀ ਪ੍ਰੋਬਲਮ ਆ ਰਹੀ ਹੈ। ਸਨੋ ਪਲੋ ਵਾਲੇ ਘੰਟੇ ਪਾਉਂਦੇ ਨੇ, ਉੱਪਰ ਖੜੇ ਆਪਣੇ, ਜੇ ਤੁਸੀਂ ਕੋਕ ਆ ਥੱਲੇ ਬੈਡ ਹੋਈ ਆ, ਉੱਤੇ ਖੜੇ ਸਿਗਰਟਾਂ ਪੀਂਦੇ ਰਹਿੰਦੇ ਨੇ ਆਪਣੇ ਰੈਸਟ ਏਰੀਆ ਦੇ ਵਿੱਚ। ਜੇ ਇਹਨਾਂ ਨੂੰ ਕਹਿ ਦੋ, ਸਾਡੇ ਇੱਕ ਮੁੰਡੇ ਨੇ ਜਾ ਕੇ ਕਿਹਾ ਸੀਗਾ ਰਾਈਟ ਵੇ, ਉੱਥੇ ਪੁਲਿਸ ਵਾਲਾ ਸੱਦ ਕੇ ਉਹਨੂੰ ਟਿਕਟ ਦਵਾਈ ਮੁੰਡੇ ਨੂੰ। ਉਹਨੇ ਕਹਿੰਦਾ ਤੂੰ ਮੈਨੂੰ ਕਹਿ ਨਹੀਂ ਸਕਦਾ ਕਿ ਹਾਈਵੇ ਕਲੀਨ ਕਰ। ਕਿਉਂ? ਸਾਡਾ ਰਾਈਟ ਨਹੀਂ ਹੈਗਾ, ਅਸੀਂ ਮਰਦੇ ਰਹੀਏ ਬਸ। ਜਦੋਂ ਐਕਸੀਡੈਂਟ ਹੋ ਜਾਂਦਾ, ਜਿੱਥੇ ਬਲੈਕ ਆਈ ਸਮਣੀ, ਉੱਥੇ ਆਫਟਰ 5 ਮਿੰਟ ਬਾਅਦ ਰੋਡ ਕਲੀਨ ਹੋ ਜਾਂਦਾ। ਉਦੋਂ ਇਹਨਾਂ ਕੋਲੇ ਕਿਹੜਾ ਜੰਤਰ ਆ ਜਾਂਦਾ ਜਦੋਂ ਉਹ ਕਲੀਨ ਹੋ ਜਾਂਦੇ ਆ? ਕਾਹ ਤੋਂ ਉਦੋਂ ਬਲੈਕ ਆਈਸ ਨਹੀਂ ਪਹਿਲਾਂ ਨਹੀਂ ਇਹ ਕਰ ਸਕਦੇ ਕਲੀਨ? ਜੇ ਇਹਨਾਂ ਨੂੰ ਪਤਾ ਵੀ ਕੋਕਾਇਲ ਤੇ ਸਟੋਰਮ ਆਇਆ ਵਾ, ਕੋਕਾਇਲ ਸਾਨੂੰ ਆਫਟਰ 1 ਆਵਰ ਕਲੋਜ਼ ਕਰ ਦੇਣਾ, ਹਾਈਵੇ ਕਲੋਜ਼ ਕਰਕੇ ਉਸ ਤੋਂ ਬਾਅਦ ਸਾਨੂੰ ਕਲੀਨ ਤਾਂ ਮਿਲੇ। We leave behind so young kids if one of us passes away. So you can just imagine if these kids are young, their parents are not very old either. We have lost very, very young lives. ਰਸ਼ੀਆ ਤੇ ਯੂਕਰੇਨ ਵਿਚਕਾਰ ਹਾਲਤ ਕਾਫੀ ਚਿੰਤਾਜਨਕ ਬਣੇ ਹੋਏ ਹਨ। ਇਸ ਦੌਰਾਨ ਅਮਰੀਕਾ ਨੇ ਨਾਟੋ ਸਹਿਯੋਗੀਆਂ ਨੂੰ ਭਰੋਸਾ ਦਿਵਾਉਣ ਲਈ ਲੋੜ ਪੈਣ ਤੇ ਤਾਇਨਾਤ ਕਰਨ ਲਈ 8500 ਫੌਜੀ ਸੈਨਿਕਾਂ ਨੂੰ ਉੱਚ ਚੇਤਾਵਨੀ ਤੇ ਰੱਖਿਆ ਹੈ। ਹਾਲਾਂਕਿ ਤਾਇਨਾਤੀਆਂ ਤੇ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ। ਬੁਲਾਰੇ ਜ਼ੋਨ ਕਰੀਬੀ ਨੇ ਕਿਹਾ ਕਿ ਜ਼ਿਆਦਾਤਰ ਫੌਜਾਂ ਨਾਟੋ ਰਿਸਪੌਂਸ ਫੋਰਸ ਦੁਆਰਾ ਵਰਤੋਂ ਲਈ ਰੱਖੀਆਂ ਹਨ, ਜੋ ਕਿ ਸਰਗਰਮ ਨਹੀਂ ਕੀਤੀਆਂ ਗਈਆਂ। As you have heard me describe many times, our commitment to the security of NATO allies and our Article 5 commitment are ironclad. As the President has also made clear, the United States will act firmly in defense of its national interests in response to actions by Russia that harm us, our allies, our partners. As part of that commitment, the Department of Defense maintains significant combat-capable forces forward in Europe to deter aggression and enhance the alliance's ability to defend allies and defeat aggression if necessary. The United States also has a commitment to provide forces to the NATO Response Force, or otherwise known as the NRF, in the event that NATO should activate that construct. Now, as you may know, the NRF is a multinational force made up of land, air, maritime, and special operations forces, all components that the alliance can deploy on short notice wherever needed. Altogether,
The NRF comprises around 40,000 multinational troops. Within the NRF is something called the Very High Readiness Joint Task Force, or VJTF. This NRF element, which is about 20,000 strong across all domains, includes a multinational land brigade of around 5,000 troops and air, maritime, and special operation forces components. I want to provide some facts on these preparations that will reinforce our commitment to NATO and to the NATO response force and increase our readiness. Secretary Austin has placed a range of units in the United States on a heightened preparedness to deploy, which increases our readiness to provide forces if NATO should activate the NRF or if other situations develop. All told, the number of forces that the Secretary has placed on heightened alert comes up to about 8,500 personnel. ਓਨਟਾਰੀਓ ਦੇ ਸਿੱਖਿਆ ਮੰਤਰੀ ਸਟੀਫਨ ਲੀਚੇ ਨੇ ਇੱਕ ਵੈਕਸੀਨ ਕਲੀਨਿਕ ਦਾ ਦੌਰਾ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਅਸੀਂ ਪ੍ਰੋਵਿੰਸ ਅੰਦਰ ਸਕੂਲਾਂ ਨੂੰ ਕੋਵਿਡ-19 ਤੋਂ ਸੁਰੱਖਿਅਤ ਬਣਾਉਣ ਲਈ ਹਰ ਜ਼ਰੂਰੀ ਕਦਮ ਚੁੱਕ ਰਹੇ ਹਾਂ। ਇਸ ਦੌਰਾਨ ਉਹਨਾਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਬੱਚਿਆਂ ਦੀ ਦੇਖਭਾਲ ਲਈ ਫੰਡਿੰਗ ਸਮਝੌਤੇ ਤੇ ਪਹੁੰਚਣ ਲਈ ਫੈਡਰਲ ਸਰਕਾਰ ਨਾਲ ਚੱਲ ਰਹੀ ਗੱਲਬਾਤ ਤੇ ਵੀ ਟਿੱਪਣੀ ਕੀਤੀ। As we get out in the community to thank the immunization teams across Ontario supporting students, parents and education staff as we work to increase our rates. We have one of the highest rates of immunization for high school children. We are working together to increase that for elementary children. As you know, there are clinics in communities just like this one in Markham stood up by York Public Health. And we have over 184 clinics specifically focused on schools being stood up over the next week and a half in the month of January to increase access for parents, reduce any barriers, and increase those rates of vaccination to make our schools as safe as possible. And that is supported by the deployment of 3.9 million rapid tests that are now with our schools and being sent home to our parents. Our job is to make our schools as safe as they can be, so very happy to be here at an immunization clinic where we've now achieved 52% of those from 5 to 11 have had their first dose and around 10% have had their second dose across Ontario, so that's brilliant. We'll work together with our local public health agencies and our school boards to monitor that absenteeism, and if the rate suddenly rises 30% above their baseline, we'll have communication which may include closure, may include further augmentation of the safety protocols within the schools. We've been working very hard to get a fair deal for Ontario families because we know childcare is too expensive. It is inaccessible to too many families in Ontario. That just simply is unacceptable. And our Premier and government is committed to bringing forth a deal with the federal government that is fiscally sustainable, that actually gets prices down to $10 a day, that ensures women can get back to the labour market and support our economic recovery. We're working very actively, working and negotiating with the federal government with one message, which is to deliver a deal that provides stability, affordability for moms and dads in Ontario who are paying very expensive childcare. So those discussions are ongoing. They continue this week as they have over the past weeks with the single aim of a fair deal for Ontario families that reduces costs and increases access to spaces in all communities of the province.